بسم الله الرحمن الرحيم. الحمد لله الرحمن الرحيم، مالك إياك نعبد وإياك نستعين، اهدنا الصراط المستقيم، صراط غير المغضوب عليهم ولا الضالين. اللهم صل على محمد، اللهم صل على محمد. اللهم صل على محمد وعلى محمد. جب ذکر جڑے بیٹھے ہو صلوات با آواز بلند پڑھ سارے معصوم دی آمد واسطے بھی صلوات سارے مل کے با آواز بلند پڑھ سارے. ایسی عبادت صلوات ہے جس وچ لا شریک بھی تیرے نال شریک ہو جائے. اللهم صل على أعوذ بالله من الشيطان اللين الرجيم. بسم الله الرحمن الرحيم. صلوات سارة بس خطبہ اتنے کافی. سیدادے دی مہربانی، انہاں اپنے وقت وچ مہربانی کر چھوڑی. اللہ دے رسول اگر محمد والے محمد اس کا ضرور نہیں سن. ایک مومن دعا دا کے بیمار ہے، انہاں دے گھر دے وچ والدہ تکلیف وچ ہے، جناب شکرا دے دکھاں دا واسطہ مولا اس نے شفا دے. میں بھی جڑے مومن کوئی کسی مصیبت پریشانی چ مبتلا ہے، مولا غیب چ امداد فرمائے، اور علی ولی اللہ پڑھن والوں صحیح معنی چ مولا علی والا بنائے. کئی ڈگر کئی رنگ روک تر پائے، خدا ہدایت دے. اصلی امیر المومنین ممبر کوفہ تے بیٹھے، بالکل بس اپنے وقت چوں بھی تھوڑا ٹائم چھوڑنا. ہاں کوئی وقت کسی دا حیا کر جائے تو پھر انسان نے بھی بندیائی کرنی چاہیے. تو جڑے بیٹھے ہو بہت زیادہ بیٹھے ہو، تسی بس مزاج ملاؤ. میں ایک گلدستہ جناب کے سامنے تھوڑے جے وقت وچ پیش کرنا چاہتا ہوں. اللہ زندگی کرنا. عرض کیتے اصلی امیر المومنین ممبر کوفہ تے، اصلی امیر بزرگ بولن جوان نہیں بولے، دکھ لگے. یہ گل جواناں دے بولن والی آئی جس تے بزرگ بول پے. کوشش کریے جوان بھی بول پائے. امیر المومنین دی پہچان دساں، جس دا کردار قرآن دے مطابق ہوئے وہ مومن ہوندا ہے. اللہ زندگی کرے پہ. یعنی کہ قرآن جو آکھی جائے آ بندہ اونج کیتی جائے. قرآن آکھے نماز پڑھو بندہ پڑھے، قرآن آکھے ماں پیو دا احترام کرو بندہ کرے، قرآن آکھے کسی دا حق غصب نہ کرو بندہ نہ کرے، قرآن آکھے یتیم تے ظلم نہ کرو بندہ نہ کرے، قرآن آکھے شراب نہ پیو بندہ نہ پیوے. شراب تے ویسے ہی علی ولی اللہ پڑھن والے لعنت کر دے. جڑا ایسا کوئی کر دے اس علی ولی اللہ پڑھیا ہی نہیں، وہ بحث ہی کوئی نہیں ہے. ہاں ہاں علی والے دا تے شیوا ہی نہیں نا، اس تے بحث تد کرے جے کوئی علی والوں دا شیوا ہے ہی نہیں ساڈا. جد مرشد جو فرمیندے میرے منن والا یہ کام نہیں کر سکتا، پھر سرکار دی منو نا. اللہ تہاڈا بھلا کرے بھائی. جڑے بو قرآن آکھے جوا نہ کھیڈو بندہ نہ کھیڈے، مومن ہے. شرا اپنا آپ ہی نہ دسی جایا کرو، کسی ذاکر دے بارے چ بھی بول پیا کرو. اللہ اکبر. آپ نے کام کاٹ لیا، بولنا نہیں چاہتا.
قرآن جو آکھی جائے توجہ کریا اے بندہ کردا جائے بھائی عامر تے بندہ مومن ہے پچھن دسن دی لوڑ ہی نہیں کسے نو جو قرآن آکھے بندہ کر لے مومن جس دا کردار قرآن دے مطابق ملتانا لیو اس نو مومن آکھیا جاندا جس دے کردار دے مطابق قرآن ہوئے اس نو امیر المومن حصہ نہیں مل گیا این ٹائم دے یا صدا جی جس دے کردار دے او جو آکھے قرآن بندا جائے او امیر المومنین شیا نے علی تینوں کیسے آدی بسم اللہ کرا کیسے پیشوا ملن جڑے بولن تے قرآن بندا ہے اللہ زندگی کرنا پلا ہوئے تھوڑا حصہ مل گیا تھوڑی بھی زندگی ہوئے کیسے راہبر تن ملے کیسے پیشوا تن ملے کیسے ہادی تن ملے جڑے بولن تے قرآن بن گیا معصوم تو کسی پوچھے نا مولا قرآن کیا ہے فرمایا ساڈا قصیدہ ہے اور کیا ہے قرآن ساڈا ہی تے قصیدہ ہے اسی تے بولنے ہیں قرآن ہونے دے آئے آئے اچھا سرکار ممبر تے بیٹھے بہت سارا رش دربار سے امام جدید پئیے دربار دے دروازے تے ایک پردے دار نظر آئی اور اس پردے دار نو دیکھ کے امام تڑپے پلا ہوئے تو آڈا پلا ہوئے بس اتنے فضائل پڑھنا ایک سطر پڑھنا لاما صاحب پلا اس تو زیادہ عزت مقام دے وے مولا حسین احسان کیتا کوئی مجبوری آئی بندے میں سے ہو گئے روتے پہنچنا آسان گا اس بات دے تو گئے ہاں ہاں وہ دربار دے دروازے تے قبلہ پردے دار امام بڑی جلدی بولے نا حسن بیٹا جی بابا جان جلدی کرے آئے میرا پوتر جلدی بابا جان خیر ہے بیٹا میرے جگر تے خنجر چلن لگ پین جلدی جاؤ او دربار دے دروازے تے پردے دار چھیتی پوچھ کے پہ یادی تے اونوں آکی میرا بابا پہ فرمیندا آج آ گئے ہو اگے کڑائی کوئی کام پویس تے نہ آیا ہے میں علی نو سد لویا ہے جڑے بندے دھیان چ بیٹھے ہیں جڑے بندے سوچ بیٹھے ہیں پرانے عزادار بیٹھے ہو زندگی ہونے تو بھی اگے کڑائی کوئی کام میرے نال ہووے پھر تسا نہیں آونا میں سد میں علی چل کے تواڈے دروازے تائیں آساں میری شاہی دے وچ قطن کوئی پردے دار دربار نہ آوے پردے دار تے دربار واہ واہ ایسا آئے دا پتہ قبر سے لگ سی میں بسم اللہ کرا پردے دار اللہ شفا دے وے پردے دار تے دربار نہیں ہے پتر جوڑ نہیں جلدی بن جو میرا پتر انہا پردے دار پوچھو اس نے مجتبا گئے پھر جلدی نال واپس لگ گئے ہیں بیٹا حسن پتر وہ پردے دار کیا دے بابا وہ کلی تے نہ بابا دیوار دے نال تے 40-50 عورت کھلی ہے جنہاں ہائے کیتی ہے سونی کیتی ہے جنہاں نہیں کھلی ہے بھلا ہوئے 40-50 عورت بابا ہو اس تو بھی زیادہ او دیوار دے نال ایک دوسرے دے سہارے تے ان متھے رکھ کے ہیں پوتر کیا دیاں فرمایا بابا پیغام تو میں تواڈا دے چھوڑیا تے اچھا پوتر آدیاں کے
ਸਤਰ ਸਮਝੇ ਤਾਂ ਇਬਾਦਤ ਹੋ ਜਾਸੀ। ਕਦਰਦਾਨ ਬੈਠੇ ਹੋ ਜਿਹੜੇ ਇਸ ਵੇਲੇ ਬੈਠੇ ਹੋ, ਘਰਾਂ ਦੇ ਕੰਮ ਕਾਰ ਆਰਾਮ ਛੋੜ ਕੇ ਬੰਦਾ ਇਵੇਂ ਨਹੀਂ ਆਣ ਕੇ ਬਾਂਦਾ, ਆਖਿਰ ਕੋਈ ਦਰਦ ਹੁੰਦਾ ਤਾਂ ਬੰਦਾ ਆਉਂਦਾ, ਆਖਿਰ ਕੋਈ ਸਾਦਾਤ ਦੇ ਰੋਟੀ ਵੰਡ ਦਾ ਦਰਦ ਹੈ ਤਾਂ ਘਰ ਬਾਰ ਚੋਰ ਕੇ ਆਇਆ ਬੈਠਾ। ਭਲਾ ਹੋਏ ਪੁੱਤਰ ਪੁੱਛਿਆ ਕਿ ਆਦੀਆਂ, ਫਰਮਾਇਆ ਬਾਬਾ ਮੈਨੂੰ ਸ਼ਰਮ ਬੜੀ ਆਈ, ਮੈਂ ਪੁੱਛ ਨਹੀਂ ਸਕਿਆ। ਵਾਹ ਮਰਹਬਾ, ਭਲਾ ਹੋਇਆ ਬਈ ਜਨਾ ਏਡੀ ਸੋਹਣੀ ਆਏ ਕਰ ਦਿੱਤੀ, ਮੈਨੂੰ ਸ਼ਰਮ ਬੜੀ ਆਈ, ਨਾ ਪੁੱਛ ਸਕਿਆ। ਬਾਬਾ ਤੁਸਾਂ ਆਪ ਆਏ, ਤੇਰੇ ਮੌਲਾ ਉੱਠੇ ਔਰ ਕਿਬਲਾ ਉਬਾਲਾ, ਪੈਰ ਚਾ ਕੇ ਤੇਜ਼ ਮੌਲਾ ਇਹਨਾਂ ਮਜ਼ਦੂਰਾਂ ਕੋਲ ਪਹੁੰਚੇ ਅਤੇ ਪਹੁੰਚ ਕੇ ਫਰਮਾਇਆ ਪੈਗਾਮ ਮੇਰਾ ਸੁਣ ਲਿਆ ਨੇ, ਅੱਜ ਦੇ ਬਾਅਦ ਕੋਈ ਕੰਮ ਹੋਵੇ ਦਰਬਾਰ ਨਹੀਂ ਆਉਣਾ, ਦਰਬਾਰ 'ਚ ਮਰਦ ਆਉਂਦੇ ਨੇ। ਇੱਥੇ ਵੀ ਬਹਿ ਜਾਓ ਛੇਤੀ ਦੇ ਨਾਲ, ਇੱਥੇ ਵੀ ਮਸਾਹਿਬ ਵਿੱਚ ਬਹਿ ਜਾਓ ਤਾਂ ਕੋਈ ਸ਼ਾਨ 'ਚ ਫਰਕ ਨਹੀਂ ਆਉਂਦਾ। ਰਾਤ ਰੋਵੇਂ ਨਾਲ ਉੱਥੇ ਜੀ ਸਰਦਾਰ ਜੀ, ਮੈਂ ਲੱਖ ਹਰਿਆ ਜੀ ਬਿਸਮਿਲ੍ਲਾ ਭਲਾ। ਫਰਮਾਇਆ ਪਰਦੇਦਾਰਾ ਦਰਬਾਰ ਮਰਦਾਂ ਦੀ ਜਾਏ, ਪਰਦੇਦਾਰਾਂ ਦੀ ਜਾ ਦਰਬਾਰ ਨੋ, ਪਰਦੇਦਾਰ ਘਰ 'ਚ ਸੋਹਣੀਆਂ ਲੱਗਦੀਆਂ, ਪਰਦੇ 'ਚ ਸੋਹਣੀਆਂ ਲੱਗਦੀਆਂ, ਦਰਬਾਰ ਅਲੀ ਠੰਡੀਆਂ ਭਰ ਕੇ ਫਰਮਾਇਆ ਇਨਸ਼ਾਅੱਲਾ ਕੋਈ ਮਸਤੂਰ ਦਰਬਾਰ ਨਾ ਆਵੇ। ਵਾਹ ਬਈ ਵਾਹ, ਏਡੀ ਮਨਜ਼ੂਰ ਮਜਲਸ ਇੰਨੇ ਕੁ ਟਾਈਮ ਦੇ ਵਿੱਚ, ਭਲਾ ਹੋਵੇ ਬਈ ਛੇਤੀ ਦੱਸੋ ਤੇ ਫਿਰ ਅੱਗੇ ਕੋਈ ਕੰਮ ਹੋਵੇ ਕਦਾ ਹੀ ਤਾਂ ਮੈਨੂੰ ਯਾਦ ਕਰਿਆ, ਕਿਸੇ ਨੂੰ ਭੇਜਿਆ ਮੈਂ ਆਪ ਆਸਾਂ। ਜਲਦੀ ਬੋਲੋ ਜਲਦੀ, ਉਹਨਾਂ ਇੱਕ ਦਰਖਾਸਤ ਪੇਸ਼ ਕੀਤੀ ਤੇਰੇ ਮੌਲਾ ਦੇ ਸਾਹਮਣੇ ਜੀ ਭਾਈ। ਹਾਂ ਫਰਮਾਇਆ ਜਲਦੀ ਕਰੋ, ਆਪਣੇ ਘਰਾਂ ਨੂੰ ਚਲੀਆਂ ਜਾਓ, ਛੇਤੀ ਚਲੀਆਂ ਜਾਓ ਅਤੇ ਮਗਰਬ ਅਤੇ ਇਸ਼ਾ ਦੇ ਬਾਅਦ ਮੇਰੇ ਘਰ ਆ ਗਿਆ। ਅੱਛਾ ਮੌਲਾ, ਤੁਰ ਗਈਆਂ, ਸ਼ਾਮ ਹੋ ਗਈ, ਮਜ਼ਦੂਰਾਂ ਕਿਬਲਾ ਆ ਗਈਆਂ, ਇਹ ਪਰਦੇਦਾਰਾਂ ਦੀ ਆਦਤ ਮੁੱਕ ਗਈ, ਤਮੀਜ਼ ਜ਼ਿਆਦਾ ਟੁਰਨ ਤਾਂ ਫਿਰ ਕੋਈ ਘਰ ਨੇੜੇ ਜਿੱਥੇ ਵੰਜਣਾ ਹੋਵੇ ਚੌਖੀਆਂ ਹੋਵੇਣ ਅਤੇ ਇੱਕ ਦੂਸਰੀ ਤੋਂ ਉਬਾਲਾ ਆਉਂਦੀਆਂ। ਮੈਂ ਜਲਦੀ ਵੰਨਿਆ, ਮੈਂ ਜਲਦੀ ਵੰਨਿਆ, ਉਹ ਕਿਬਲਾ ਜਿਵੇਂ ਮਜ਼ਦੂਰਾਂ ਉਬਾਲੀਆਂ ਹੋਈਆਂ, ਜਨਾਬ ਅਮੀਰ ਸਾਹਮਣੇ ਖੜੇ। ਫਰਮਾਇਆ ਰੁਕ ਜਾਓ ਜੀ ਬਾਦਸ਼ਾਹ, ਤੁਸੀਂ ਆਪ ਆਖਿਆ ਜੀ ਅਸੀਂ ਇਜਾਜ਼ਤ ਲੈ ਕੇ ਆਈਆਂ। ਹਾਂ ਫਰਮਾਇਆ ਮੇਰੇ ਇਲਮ ਵਿੱਚ ਇਹ ਇੰਜ ਨਹੀਂ, ਮੇਰੀਆਂ ਧੀਆਂ ਦਾ ਸਲਾਮ ਕਰਿਆ ਹੈ, ਇੰਜ ਨਹੀਂ, ਜਿੰਝ ਮੈਂ ਆਖਾਂ ਉਵੇਂ ਸਲਾਮ ਕਰਨਾ। ਮੌਲਾ ਤੁਸੀਂ ਕਿਵੇਂ ਫਰਮਾਇਆ ਹੈ, ਨਾਲ ਵਾਲੇ ਕਮਰੇ 'ਚ ਬਹਿਣ ਦਾ ਇੰਤਜ਼ਾਮ, ਇੱਕ ਮਕਾਨ ਹੋ ਜਾ ਸਹੀ ਅਗਰ ਸਫ਼ਰ ਸਮਝੀ, ਉੱਥੇ ਵੰਜ ਬੈਠੋ, ਠੰਡੇ ਪਾਣੀ ਸ਼ਰਬਤ ਪਾਏ ਪੀਓ ਅਤੇ ਉੱਥੋਂ ਦੋ ਦੋ ਹੋ ਕੇ, ਬੰਦੇ ਤੇ ਬੜੇ ਸਿਆਣੇ ਹੋ, ਬੜੇ ਪੁਰਾਣੇ ਆਜ਼ਾਦਾਰ ਮੇਰੇ ਸਾਹਮਣੇ ਚਿਹਰੇ ਨਜ਼ਰ ਪਏ ਆਉਂਦੇ ਕਦੀਮ ਦੇ ਸੁਣਨ ਵਾਲੇ ਹੈ, ਦੋ ਦੋ ਹੋ ਕੇ ਜ਼ਿਆਦਾ ਨਹੀਂ, ਉਹ ਦੋ ਟੁਰਨ ਮੇਰੀਆਂ ਧੀਆਂ ਦੀ ਜ਼ਿਆਰਤ ਕਰਨ ਸਲਾਮ, ਉਹ ਬਹਿਰਾਵਣ ਮੁੜ ਦੂਸਰੀਆਂ ਦੋ, ਇਹ ਮੌਲਾ ਇਕੱਠੀਆਂ ਕਿਉਂ ਨਹੀਂ ਫਰਮਾਇਆ, ਇਨਾ ਰਸ਼ ਬਿੱਠੇ ਕਢਾਈਆਂ। ਭਲਾ ਉਹਨੇ ਬਾਈ ਭਲਾ ਹੋਵੇ ਬਈ, ਤੇਰੀ ਹਾਇਤ ਸਦਕੇ ਜਾਵਾਂ, ਇਹਨਾਂ ਰਾਸ਼ ਨਾ ਹੁਣ ਡਿੱਠੇ ਕਢਾਈ, ਘਬਰਾ ਵੈਂਦੀਆਂ ਰਾਸ਼ ਕਨੇ। ਸੈਯਦਾਦਾ ਇੱਕ ਸੱਤਰ ਤੁਹਾਡੀ ਨਜ਼ਰ ਕਰਨ ਲੱਗਾ, ਦੁਆ ਕਰ ਛੋੜਾ। ਤ੍ਰੈ ਜਾਂ ਚਾਰ ਮਜ਼ਦੂਰਾਂ ਦਾ ਜਨਾਬ ਅਮੀਰ ਨਾ ਲਿਆ ਉਹਨਾਂ ਵਿੱਚੋਂ, ਜੀ ਮੌਲਾ ਮੌਜੂਦ ਆਏ, ਫਰਮਾਇਆ ਜਾਓ ਆਪਣੇ ਘਰਾਂ ਨੂੰ, ਅੱਲਾ ਤੁਹਾਡੇ ਪਰਦੇ ਸਲਾਮਤ ਰੱਖੇ, ਤੁਹਾਡੀ ਜ਼ਿਆਰਤ ਹੋ ਗਈ, ਕਬੂਲ ਹੋ ਗਈ, ਮੈਂ ਅਲੀ ਤੁਹਾਨੂੰ ਦੁਆ ਪਿਆ ਕਰਨਾ, ਵੱਡੇ ਬਖਤ ਹੋਣੇ
ਆਪਣੇ ਘਰਾਂ ਨੂੰ ਚਲੀਆਂ ਜਾਓ। ਹੱਥ ਜੋੜ ਕੇ ਆਦੀਆਂ ਮੌਲਾ ਸੈਨ ਦੀ ਜ਼ਿਆਰਤ, ਫਰਮਾਇਆ ਨਹੀਂ ਕਬੂਲ ਹੋ ਗਈ ਹੈ, ਜ਼ਿਆਰਤ ਵੀ ਹੋ ਗਈ, ਮੈਂ ਅਲੀ ਤੁਹਾਡੇ ਤੇ ਰਾਜ਼ੀ ਹਾਂ, ਜਾਓ ਆਪਣੇ ਮੌਲਾ ਜ਼ਿਆਰਤ ਕਿਉਂ ਨਾ ਕਰੇ। ਫਰਮਾਇਆ ਮੈਂ ਇਮਾਮਾ ਬਿਹਤਰ ਜਾਣਨਾ, ਤੁਹਾਡੇ ਸ਼ਿਕਮਾ ਚ ਹੋਣ ਵਾਲੇ ਬੱਚੇ ਨੇ ਅੱਗੇ ਮੇਰੀ ਧੀ ਜ਼ੈਨਬ। ਵਾਹ ਵਾਹ, ਏਡੀ ਸੋਹਣੀ ਹਾਏ ਕਰ ਦਿੱਤੀ ਦੇ, ਵਾਹ ਵਾਹ, ਉਹ ਭਲਾ ਹੋਵੇ ਤੁਹਾਡਾ ਜਿਹਨਾ ਏਡੀ ਸੋਹਣੀ ਹਾਏ ਕਰ ਦਿੱਤੀ ਹੈ। ਮੈਂ ਬਿਸਮਿਲ੍ਲਾ ਕਰਾਂ, ਵਾਹ ਬਈ ਵਾਹ। ਲਓ ਇੰਨਾ ਹੀ ਪੜ੍ਹਨਾ, ਇੱਕ ਵੈਣ ਸੁਣ ਲਓ ਤਾਂ ਇੱਜ਼ਤ ਮੈਂ ਆਪ ਨੂੰ ਵਕਤ ਦੇਵਾਂ। ਹਾਏ ਹਾਏ, ਇਹ ਆਉਂਦੀਆਂ ਰਹੀਆਂ ਕਿਬਲਾ ਸਲਾਮ ਕਰਕੇ ਤੁਰਦੀਆਂ, ਖਤਮ ਹੋ ਗਈਆਂ ਤਬਾਰੂ ਮੌਲਾ ਦੇ ਕੋਲ। ਮੌਲਾ ਹੁਣ ਇਜਾਜ਼ਤ ਹੈ ਅਸਾਂ ਸੈਣਾ ਕਨੂੰ ਦੀਨ ਦੇ ਸਬਕ, ਹਾਂ ਫਰਮਾਇਆ ਆਇਆ ਕਰੋ ਪੜ੍ਹਿਆ ਕਰੋ, ਨੇਕੀ ਦਾ ਪੁੱਛਣ ਨਹੀਂ ਆਉਂਦਾ, ਆ ਕੇ ਪੜ੍ਹਿਆ ਕਰੋ। ਅੱਛਾ ਜ਼ਿਆਰਤ ਕਰ ਲਈ ਜੀ ਬਾਦਸ਼ਾਹ। ਅੱਛਾ ਇਕਲਾ ਦਾ ਰੁਕੋ ਹੀ ਥਾਈ ਮੌਲਾ ਜ਼ਿਆਰਤ ਕਰ, ਫਰਮਾਇਆ ਇਕਲਾ ਦਾ ਰੁਕੋ, ਮੈਂ ਆਪ ਤੁਹਾਨੂੰ ਧੀਆਂ ਦਾ ਤਾਰਫ ਕਰਵਾ ਦੇਵਾਂ। ਮੈਂ ਤਾਂ ਕੱਲ੍ਹ ਕੋਈ ਆਖੇ ਜੂ ਅਲੀ ਦੱਸਿਆ ਕਦੋਂ ਆਈ। ਵਾਹ ਏਡੀ ਸੋਹਣੀ ਹਾਏ ਕਰ ਦਿੱਤੀ ਆਈ। ਮੈਂ ਬਿਸਮਿਲ੍ਲਾ ਮੈਂ ਸਾਹਿਬ ਛੇਤੀ ਬਹਿ ਜਾਇਆ ਕਰੋ, ਅੱਲਾ ਜ਼ਿੰਦਗੀ ਕਰਨਾ ਤੁਹਾਡੀ। ਮੈਂ ਇੱਕ ਵਾਰੀ ਆਪ, ਅੱਛਾ ਅੱਛਾ ਮੌਲਾ ਅੰਦਰ ਗਏ ਤੇ ਧੀਆਂ ਦੀ ਕੰਢ ਪਿੱਛੇ, ਕੰਢ ਪਿੱਛੇ ਸਰਕਾਰ ਧੀਆਂ ਦੀ ਕੰਢ ਪਿੱਛੇ ਇੰਝ ਖਲੋ ਕੇ ਨਾ, ਤੇ ਇਮਾਮ ਇਸ਼ਾਰਾ ਕੀਤਾ, ਉਹ ਮਸਤੂਰਾਂ ਦਰਵਾਜ਼ੇ ਤੱਕ ਪਹੁੰਚੀਆਂ ਤੇ ਪਿੱਛੇ ਮੌਲਾ ਅਲੀ ਬੋਲੇ, ਪੁੱਤਰ ਘਬਰਾਵਣਾ ਨਹੀਂ, ਮੈਂ ਅਲੀ ਤੁਹਾਡੀ ਕੰਢ ਪਿੱਛੇ ਖਲੋਤਾ, ਮੈਂ ਤੁਹਾਡਾ ਬਾਬਾ ਤੁਹਾਡੀ ਕੰਢ ਪਿੱਛੇ ਖਲੋਤਾ, ਘਬਰਾਵਣਾ ਨਹੀਂ। ਐ ਮਸਤੂਰਾਂ ਸਾਹਮਣੇ ਆਈਆਂ, ਤੇਰੇ ਮੌਲਾ ਫਰਮਾਇਆ ਗੌਰ ਨਾਲ ਵੇਖੋ, ਐ ਮੇਰੀ ਵੱਡੀ ਧੀ, ਭਲਾ ਹੋਏ ਇਤਨੇ ਟਾਈਮ ਏਡੀ ਸੋਹਣੀ ਕਰ ਦਿੱਤੀ ਜੀ। ਵਾਹ ਵਾਹ, ਸਿਰ ਝੁਕਾ ਲਾ ਜੇ ਤੇਰੀ ਹਾਏ ਨਹੀਂ ਨਿਕਲਦੀ, ਸਿਰ ਝੁਕਾ ਲਾ ਜੇ ਰੋਮਣਾ ਦੀ ਸ਼ਕਲ ਬਣਾ ਲਾ, ਨਵਾਬ ਬਣ ਕੇ ਬੈਠਾ ਹੈ, ਕਿਹੜੇ ਖਿਆਲ ਤੇ ਨਵਾਬੀ ਬੈਠਾ ਹੈ, ਮੰਗ ਜੇ ਮੰਗਣ ਦਾ ਵਾਲਾ ਆਉਂਦਾ ਤੇ ਝੋਲੀ ਭਰ, ਗੁਨਾਹਾਂ ਦੀ ਤਖਤੀ ਸਾਫ਼ ਕਰਾ ਤੇ ਟੁਰ, ਮਜਲਸੇ ਸ਼ਬੀਰ ਚ ਵੀ ਆਵੇ ਤੇ ਬੰਦੇ ਦੀ ਅੱਖ ਨਾ ਵਸੇ, ਕੋਸ਼ਿਸ਼ ਕਰਿਆ ਕਰ, ਗਮ ਵਾਲੀ ਸ਼ਕਲ ਬਣਾ ਲਿਆ ਕਰ, ਗਮ ਚ ਸ਼ਾਮਿਲ ਹੋ ਜਿਆ ਕਰ, ਆਏ ਤੇ ਇਸੇ ਵਾਸਤੇ ਆਏ, ਨਵਾਬੀ ਵੀ ਖਾਵਣ ਨੂੰ ਥੋੜ੍ਹੀ ਜਾਏ, ਸਾਰੀ ਜਾਤ ਵੀ ਖਾ ਲਈ ਸਾਂ, ਇੱਥੇ ਤੇ ਸ਼ਰੀਫਾਂ ਦੀ ਦਾਸਤਾਨ ਆਈ, ਫਕੀਰ ਬਣ ਕੇ ਸੋ, ਹਾਏ ਹਾਏ ਉਹਨਾਂ ਦੀ ਕਹਾਣੀ, ਤਾਲੇ ਮਾਰੇ ਨੂੰ ਚਾਬੀਆਂ ਲੱਭੀਆਂ, ਹਾਏ ਹਾਂ ਹਾਂ, ਜਿਹਦਾ ਲੁੱਟੀ ਚ ਜਾਏਗਾ ਅਰ ਪਤਾ ਉਸ ਨੂੰ ਆਉਂਦਾ, ਜਿਹਦਾ ਲੁੱਟਿਆ ਜਾਏ ਉਹਨੂੰ ਪਤਾ ਲੱਗਦਾ ਮੇਰਾ ਕਿਵੇਂ ਲੁੱਟਿਆ ਗਿਆ। ਹਾਏ ਹਾਏ ਧੀਆਂ ਲਿਆ, ਬਸ ਇੰਤਜ਼ਾਰ ਖਤਮ, ਇੱਕ ਵੈਨ ਸੁਣ, ਕਾਇਨਾਤ ਦੇ ਬਹੁਤ ਬੜੇ ਬੇਗੈਰਤ ਦਾ ਦਰਬਾਰ ਹੈ, ਕਾਇਨਾਤ ਦੇ ਬਹੁਤ ਬੜੇ ਬੇਗੈਰਤ ਦਾ ਦਰਬਾਰ ਹੈ, ਸ਼ਰੀਫਾਂ ਤੇ ਸ਼ਰੀਫਾਂ ਦੀ ਪਹਿਲੀ ਪੇਸ਼, ਅੱਲਾ ਜੀ ਜੀ ਬਿਸਮਿਲ੍ਲਾ ਕਰਾਂ। ਕਾਇਨਾਤ ਦੇ ਬਹੁਤ ਬੜੇ ਬੇਗੈਰਤ, ਬਹਿ ਜਾ ਹੁਣੇ ਤੂੰ ਉੱਠ ਕੇ, ਐਂ ਨੂੰ ਭੱਜ ਪੈਣਾ, ਤੁਹਾਡੀ ਸਮਝ ਨਹੀਂ ਆਉਂਦੀ, ਤੇ ਕਾਇਨਾਤ ਦੇ ਬਹੁਤ ਬੜੇ ਬੇਗੈਰਤ ਦਾ ਦਰਬਾਰ, ਗੱਲ ਸੁਣੀ ਨੇ ਆ ਤੇ ਮੌਲਾ ਕਿਉਂ ਫਰਮਾਇਆ, ਮੌਲਾ ਜਾਣਦੇ ਆ ਇੱਕ ਨੀ ਆਸੀ ਦੇ ਹੱਥ ਰੁੱਦੇ ਹੋਏ, ਅੱਲਾਹੁ ਅਕਬਰ, ਮਰਦਾਂ ਦਾ ਮੁਕਾਮ ਹੈ ਜਿੱਥੇ ਪਿਓ ਦੀ ਸ਼ਾਹੀ ਹੋਵੇ ਉੱਥੇ ਧੀ ਨੂੰ ਪੱਥਰ ਚੱਲਣੇ ਪੈਣ, ਮਰ ਜਾਣ ਦਾ ਮੁਕਾਮ ਹੈ ਜਿੱਥੇ ਬਾਬੇ ਦੀ ਸ਼ਾਹੀ ਹੋਵੇ ਉੱਥੇ ਕਮੀਨੇ ਤੂੰ ਕਰਕੇ ਬੋਲਣ, ਵੱਡਾ ਦਰਬਾਰ ਖਤਮ, ਗੱਲ ਛੋੜ ਦਿੱਤੀ, ਇੱਕ ਵੈਣ ਕਰਨ ਲੱਗਾ, ਇੱਕੋ ਵੈਣ, ਮੈਨੂੰ ਹਿੱਸਾ ਮਿਲ ਗਿਆ, ਮੈਂਬਰ ਰਸੂਲ ਹੈ ਸੈਯਦਾਦੇ ਦਾ ਬਹੁਤ ਅਹਿਸਾਨ ਹੈ, ਧੀਆਂ ਲਿਆਉਣ ਦਰਬਾਰ, ਇਹਨਾਂ ਦੂਰੋਂ ਦੂਰੋਂ
ਭਾਈ ਸਵਾਲ ਕੀਤਾ ਹੀ ਨਾ ਐਸਾ ਤਰਸਣੀ ਦੂਰੋਂ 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 ਇਹਨਾਂ ਨੇ ਬੰਦੇ ਸਦਾਇਆ ਹੈ ਵੱਡੇ ਵੱਡੇ ਨਵਾਬ ਉਹਨਾਂ ਨੂੰ ਆਖਿਆ ਅਸੀਂ ਬਾਗ ਹੀ ਮਾਰਿਆ ਹੈ ਸਾਡੇ ਨਾਲ ਰਲੋ ਤਮਾਸ਼ਾ ਵੇਖੋ ਸਾਡੇ ਨਾਲ ਸ਼ਾਮਲ ਹੋ ਇਹ ਵੱਡੇ ਵੱਡੇ ਸਰਦਾਰ ਇਲਾਕਾਈ ਵੱਡੇ ਵੱਡੇ ਰਈਸ ਇਹ ਦਰਬਾਰ ਵਿੱਚ ਬੈਠੇ ਇਹਨਾਂ ਦੇ ਵਿੱਚ ਇੱਕ ਸਰਦਾਰ ਬੈਠਾ ਹੈ ਅਬਦੁੱਲਾ ਇਬਨ ਅਫੀਫ ਇਹ ਅਸਦੀ ਕਬੀਲੇ ਦਾ ਸਰਦਾਰ ਹੈ ਇਹ ਵੀ ਦਰਬਾਰ 'ਚ ਬੈਠਾ ਅੱਖ ਕਨੇ ਨਬੀ ਨਾ ਇੱਕ ਅੱਖ ਜੰਗ ਜਮਲ 'ਚ ਇੱਕ ਜੰਗ ਸਫੀਨ ਸ਼ਹੀਦ ਹੋਏ ਜਿਹੜਾ ਅੱਖਾਂ ਸ਼ਹੀਦ ਹੋਈਆਂ ਤੇ ਇਸ ਮੌਲਾ ਅਲੀ ਨੂੰ ਆਖਿਆ ਬਾਦਸ਼ਾਹ ਤੁਹਾਡਾ ਪੁਰਾਣਾ ਨੌਕਰਾਂ ਸਭ ਕੁਛ ਜਾਣਨਾ ਤੁਸੀਂ ਕਰ ਸਕਦੇ ਹੋ ਇਹ ਅੱਖਾਂ ਸ਼ਹੀਦ ਹੋਈਆਂ ਮੈਨੂੰ ਫਿਕਰ ਕੋਈ ਨਹੀਂ ਲਿਆ ਮੌਲਾ ਮੈਨੂੰ ਅੱਖਾਂ ਦਿਓ ਅਲੀ ਰੋ ਕੇ ਫਰਮਾਇਆ ਅੰਨਾ ਹੀ ਠੀਕ ਹੈ ਜਿਸ ਨਹੀਂ ਸਮਝਿਆ ਉਸਨੇ ਮੈਨੂੰ ਜੀ ਆਪਣੀ ਕੀਤੀ ਜੀ ਬਾਬਾ ਜੀ ਬਾਬਾ ਜੀ ਹੱਥ ਨਾ ਜੋੜ ਲਿਆ ਭਲਾ ਹੋਵੇ ਤੁਹਾਡੇ ਪਰਦੇ ਸਲਾਮਤ ਰਹਿਣ ਮੈਂ ਬਿਸਮਿਲ੍ਲਾ ਕਰਾਂ ਇਹਦੀ ਸੋਹਣੀ ਆ ਜਾਓ ਕੋਈ ਜੀ ਬਾਬਾ ਜੀ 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 ਫਿਰ ਰੱਖ ਦੇਣਾ ਮੌਲਾ ਅੱਖੀਆਂ ਦਿਓ ਆ ਅੱਖੀਆਂ ਦਿਓ ਅੱਲਾਹ ਇੱਜ਼ਤ ਜ਼ਿਆਦਾ ਦੇਵੀ ਫਰਮਾਇਆ ਅੰਨਾ ਹੀ ਠੀਕ ਹੈ ਇਹ ਆਦਾ ਮੈਂ ਜ਼ਿੰਦਗੀ ਸੋਚਿਆ ਤੇ ਫਿਰ ਮੈਂ ਸੋਚਿੰਦਾ ਰਿਹਾ ਤੇ ਆਪਣੇ ਆਪ ਨੂੰ ਆਦਾ ਨਹੀਂ ਤੂੰ ਗਲਤ ਹੈ ਬਾਦਸ਼ਾਹ ਕਿਸੇ ਵਜ੍ਹਾ ਤੋਂ ਹੀ ਆਖਿਆ ਉਸੀ ਇਹ ਵੀ ਬੈਠਾ ਦਰਬਾਰ ਇਹੋ ਗੱਲ ਮੈਂ ਕਰਨੀ ਇੱਕ ਵੈਨ 'ਚ ਇਹ ਵੀ ਬੈਠਾ ਦਰਬਾਰ ਕਮੀ ਨਾ ਬੋਲਿਆ ਉਹ ਕਿਸੇ ਕੋਲ ਮਿਸਲੇ ਮੇਰੇ ਸੱਦੇ ਹੋਏ ਲੋਕ ਸਾਰੇ ਆ ਗਏ ਰਸ਼ ਵੱਧ ਗਏ ਸਰਦਾਰ ਸਾਰੇ ਬੈਠੇ ਕੋ ਮਿਸਲੇ ਉੱਥੋਂ ਬੰਦਾ ਬੋਲੇ ਹਾਕਿਮ ਜੀ ਮੇਰੇ ਕੋਲ ਲਾਇਆ ਇੱਥੋਂ ਅਬੂ ਅਯੂਬ ਉਨਵੀ ਬੈਠਾ ਇਹ ਬਿਲਕੁਲ ਨਾਲ ਹਾਕਿਮ ਮਿਸਲ ਤਾਂ ਮੇਰੇ ਕੋਲ ਵੀ ਹੈ ਅੱਛਾ ਤੂੰ ਰੁਕ ਜਾ ਬਾਈ ਦੂਰ ਹੈ ਅਤੇ ਰਸ਼ ਬਹੁਤ ਜ਼ਿਆਦਾ ਰੁਕ ਜਾ ਦੇਰ ਲੱਗ ਸੀ ਉੱਠੀ ਬਾਈ ਅਯੂਬ ਉੱਠੀ ਜੀ ਸੁਣਾ ਖੈਰ ਹੈ ਜੀ ਮਿਸਲ ਕਿਉਂ ਸੁਣਨੇ ਆ ਤਾਂ ਪਤਾ ਕਰਨਾ ਕਿਤਨੀਆਂ ਧੀਆਂ ਅਲੀ ਦੀਆਂ ਮੇਰੇ ਦਰਬਾਰ ਬਾਬਾ ਹਾਏ ਤੇਰੇ ਪਾਸੇ ਚ ਆਇਆ ਚਿੱਟੀ ਦਾੜੀਏ ਹਾਏ ਤੇਰੇ ਪਾਸੇ ਚ ਆਇਆ ਜ਼ਰੂਰ ਕਰੀ ਸ਼ਾਮਲ ਹੋ ਜਾਏ ਬਾਬਾ ਇਹਨਾਂ ਵਹਿਣਾਂ ਦਾ ਪਤਾ ਕਬਰੇ ਚ ਲੱਗ ਸੀ ਆ ਜ਼ਿੰਦਗੀ ਉਹ ਵੀ ਕਿਤਨੇ ਕੀਮਤੀ ਵਹਿਣ ਤਾਂ ਕੀਤੇ ਨੇ ਕਬਰੇ 'ਚ ਪਤਾ ਪਤਾ ਕਰਨਾ ਅਲੀ ਦੀਆਂ ਕਿਤਨੀਆਂ ਧੀਆਂ ਦਰਬਾਰ ਅੱਛਾ ਕਰੀ ਬਾਬਾ ਅਲੀ ਅਕਬਰ ਦੇ ਨਾਂ ਦੇ ਨਾਲ ਕੋਈ ਪੰਜ ਛੇ ਸੱਤ ਮਰਤਬਾ ਨਾਂ ਆਇਆ ਹੁਸੈਨ ਸੋਹਣਾ ਜੀ ਪੋਤਰਾਈ ਹੁਸੈਨ ਇਹ ਤੜਪ ਕੇ ਉੱਠਿਆ ਅੰਨਾ ਜੋ ਆਈ ਨਾ ਤੜਪ ਉੱਠ ਹਾਕਿਮ ਇਹਨੂੰ ਰੋਕੀ ਮੇਰੀ ਮੌਤ ਵਾਕਿਆ ਨਾ ਹੋ ਜਾਵੇ ਮੇਰੇ ਜਿਗਰ ਤੇ ਖੰਜਰ ਚੱਲ ਪਏ ਅੱਲਾ ਦਾ ਨਾ ਇਹਨੂੰ ਰੋਕੀ ਮਿਸਲ ਪੜਨ ਵਾਲੇ ਨੂੰ ਔਰ ਰੁਕ ਜਾ ਵੀ ਇੱਕ ਸਰਦਾਰ ਦਾ ਹੁਕਮ ਹੈ ਅੱਲਾਹੁ ਅਕਬਰ ਰੁਕ ਜਾ ਬਸ ਦੀਦ ਮੇਰੇ ਪਾਸੇ ਕਰਨਾ ਰੁਕ ਹਾਂ ਵੀ ਸਰਦਾਰਾ ਇਹ ਰੁਕ ਗਿਆ ਖੈਰੇ ਕਿਉਂ ਰੋਕਿਆ ਪਤਾ ਕਰਨਾ ਹੈ ਜਿਹੜਾ ਇਹ ਨਾਂ ਚਾਇਆ ਹੈ ਬਾਰ ਬਾਰ ਹੁਸੈਨ ਇਹ ਜਿਹੜਾ ਨਾਂ ਹੁਸੈਨ ਜੀ ਜੀ ਇਹ ਕਿਹੜਾ ਹੈ ਨਾ ਤਾਂ ਮੈਨੂੰ ਪਤਾ ਨਹੀਂ ਪਿਆ ਲੱਗਦਾ ਅੱਖੀਆਂ ਹੋਣਾ ਤਾਂ ਫਿਰ ਨਾ ਇਹ ਕਿਹੜਾ ਹੁਸੈਨ ਹੈ ਸਰਦਾਰਾ ਤੂੰ ਕਿਹੜੇ ਦਾ ਪੁੱਛਣਾ ਹੈ ਹੁਸੈਨ ਇਬਨ ਅਲੀ ਭਲਾ ਹੋਵੇ ਜਿਹਨਾਂ ਹਾਏ ਕਰ ਦਿੱਤੀ ਆਦਾ ਜੇ ਉਹ ਹੋਵੇ ਤਾਂ ਫਿਰ ਕੇ ਕਰੇ ਸੇ ਆਦਾ ਫਿਰ ਤੇਰੀ ਗੰਦੀ ਜ਼ੁਬਾਨ ਤੇ ਲਾਨਤ ਤੇਰੇ ਦੀਨ ਤੇ ਲਾਨਤ ਤੇਰੇ ਤੋਲ ਫੇਲ ਤੇ ਲਾਨਤ ਮੁਹੰਮਦ ਦਾ ਪੁੱਤਰ ਮਰਾਇਆ ਈ ਸਾਨੂੰ ਸ਼ਰਾਬ ਪੀ ਕੇ ਆਦਾ ਬਾਗੀ ਮਾਰਿਆ ਵਾਹ ਵਾਹ
ਵਾਹ ਵਾਹ ਜ਼ਿੰਦਗੀ ਬਹਿ ਜਾ ਬਹਿ ਜਾ ਆ ਜ਼ਿੰਦਗੀ ਹੋ ਵੀ ਬੈਠ ਕੇ ਗੱਲਾਂ ਕਰ ਜਿਹੜੀਆਂ ਕਰਨੀਆਂ ਇਹਨੂੰ ਬਹਾ ਯਾਰ ਫੜ ਕੇ ਤੈਨੂੰ ਪਤਾ ਨਹੀਂ ਮੈਂ ਸਾਹਿਬ ਵਿੱਚ ਕੀ ਕਰਦਾ ਜੀ ਬਾਬਾ ਇਸ਼ਕ ਦੀ ਇੱਕ ਤਾਰ ਆਉਂਦੀ ਟੁੱਟੇ ਤੇ ਕਲੇ ਜਾ ਫਟਦਾ ਜੋੜਨ ਵਾਲੇ ਨੂੰ ਪਤਾ ਲੱਗਦਾ ਹੈ ਕਿਵੇਂ ਜੋੜੀ ਹੁਸੈਨ ਦਾ ਵਾਸਤਾ ਕੋਈ ਮੂਮਨ ਖਲਾਰਿਆ ਕਰੋ ਤੇਰੀ ਗੰਦੀ ਜ਼ੁਬਾਨ ਤੇ ਲਾਨਤ ਮੁਹੰਮਦ ਦਾ ਪੁੱਤਰ ਮਰਾਇਆ ਈ ਸਾਨੂੰ ਐਦਾਂ ਬਾਗੀ ਮਾਰਿਆ ਕੁੱਤਿਆ ਇਹਨੂੰ ਬੜਾ ਗੁੱਸਾ ਆਇਆ ਇਹ ਉੱਠਿਆ ਤੇ ਇੱਕ ਮੁਕਾਮ ਤੇ ਆਇਆ ਇਹਦਾ ਹਾਂ ਵੀ ਅੰਨਿਆ ਕੀ ਆਖਿਆ ਜ਼ਰਾ ਫਿਰ ਆਖ ਅਦਾ ਜੇ ਉਹ ਹੁਸੈਨ ਤੇਰੀ ਗੰਦੀ ਜ਼ੁਬਾਨ ਤੇ ਲਾਨਤ ਤੇਰੇ ਕੋਲੋ ਫੇਲ ਤੇ ਲਾਨਤ ਸ਼ਨਾ ਪੀਨਾ ਹੈ ਤੇ ਮੁਹੰਮਦ ਦਾ ਪੁੱਤਰ ਮਰਾਇਆ ਈ ਤੇ ਸਾਨੂੰ ਅਦਾ ਬਾਗੀ ਮਾਰਿਆ ਅਦਾ ਅੰਨਾ ਹੈ ਤੇ ਬਾਰ ਬਾਰ ਮੇਰੇ ਤੇ ਲਾਨਤ ਪਿਆ ਕਰੇਨਾ ਹੈ ਅੱਜ ਤੇਰੀਆਂ ਅੱਖਾਂ ਹੋਵੇ ਨਾ ਆਪਣੀਆਂ ਅੱਖਾਂ ਨਾਲ ਵੇਖਿਆ ਜਿੱਥੇ ਮੈਂ ਪੈਰ ਰੱਖਿਆ ਹੈ ਨਾਲ ਹੁਸੈਨ ਦਾ ਸਿਰ ਪਿਆ ਉਹ ਬੜੇ ਦਰਬਾਰ ਦੇ ਵਿੱਚ ਤੜਪ ਗਿਆ ਹੈ ਅਦਾ ਕੋਈ ਅੱਲਾ ਦੇ ਨਾਂ ਤੇ ਸਿਰ ਮੈਨੂੰ ਦਿਵਿਆ ਹੈ ਅਦਾ ਮੈਂ ਉਜੜ ਗਿਆ ਅਦਾ ਭਾਵੇਂ ਜ਼ਹਰਾ ਦਾ ਪੁੱਤਰ ਮਰੀ ਗਿਆ ਜੀ ਬਾਬਾ ਜੀ ਬਾਬਾ ਜੀ ਬਾਬਾ ਖਰਾ ਤੇ ਖਰਾ ਤੇ ਇੱਕ ਵੈਣ ਹੋਰ ਬਸ ਮੈਂ ਬਿਸਮੇ ਇੱਕ ਵੈਣ ਹੋਰ ਬਸ ਬਿਸਮਿਲ੍ਲਾ ਕਰਾਂ ਜੀ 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 ਹੱਥ ਨਾ ਜੋੜਨੇ ਜੀ ਬਾਬਾ ਬਿਸਮਿਲ੍ਲਾ ਕਰਾਂ ਜੀ ਬਾਬਾ ਜੀ ਬਾਬਾ ਜੀ ਆਖਾਂ ਜੀ ਆਖਾਂ ਅਦਾ ਅੰਨਾ ਹੈ ਤੇ ਬੁਲੇ ਨਾ ਅੱਖਿਓਂ ਵੇਣਾ ਤੇ ਵੇਖਿਆ ਜਿਹੜੀ ਪੌੜੀ ਤੇ ਮੈਂ ਪਾਏ ਰੱਖੀ ਪਿਆ ਉਸ ਪੌੜੀ ਤੇ ਹੁਸੈਨ ਦਾ ਸਰ ਪਿਆ ਵਾਹ ਮੁਲਤਾਨ ਵਾਲਿਓ ਹੱਦ ਕਰ ਛੋੜੀ ਤੜਪਿਆ ਅਦਾ ਕੋਈ ਅੱਲਾ ਦੇ ਨਾਂ ਤੇ ਸਿਰ ਮੈਨੂੰ ਲਿਵਿਆ ਹੈ ਦੋ ਮਿੰਟ ਮੈਂ ਹੋਰ ਪੜਨਾ ਹਿੱਸਾ ਮਿਲ ਗਿਆ ਅੱਲਾ ਕਬੂਲ ਕਰੇ ਕੋਈ ਸਿਰ ਲਿਵਿਆ ਹੈ ਮੈਨੂੰ ਬੋਲ ਪੈ ਗਏ ਮੈਂ ਅੰਨਾ ਕੋਈ ਅੱਲਾ ਦੇ ਨਾਂ ਤੇ ਮੈਨੂੰ ਸਿਰ ਦਿਵਿਆ ਹੈ ਜਿਹੜਾ ਤੀਸਰੀ ਵਾਰੀ ਆਖਿਆ ਅੰਨਾ ਕੋਈ ਅੱਲਾ ਦੇ ਨਾਂ ਤੇ ਸਿਰ ਦਿਵਿਆ ਹੈ ਤੈਰਨਾ ਮੀ ਇੱਕ ਸ਼ਾਹਜ਼ਾਦਾ ਜਿਹੜਾ ਦਰਬਾਰ ਬੈਠਾ 13 ਸਾਲ ਦਾ ਹੈ ਇਬਨੇ ਜ਼ਿਆਦ ਦਾ ਪੁੱਤਰ ਤੜਪ ਕੇ ਉੱਠਿਆ ਇਵੇਂ ਨੇੜੇ ਆਇਆ ਹੈ ਜਿਹੜਾ ਬੰਦਾ ਅਜੇ ਤਾਈਂ ਹਾਏ ਨਹੀਂ ਕਰ ਸਕਿਆ ਨੇੜੇ ਆਣ ਕੇ ਆਦਾ ਹੈ ਬਾਬਾ ਜੇ ਮੈਂ ਤੈਨੂੰ ਸਿਰ ਦਿਆਂ ਕੀ ਕਰੇ ਸੇ ਅਦਾ ਪੁੱਤਰ ਬੋਲ ਪੈ ਗਏ ਮੈਂ ਪੁੱਛਾਂ ਮੇਰਾ ਪੀਰ ਨਾ ਹੋਵੇ ਅਦਾ ਬਾਬਾ ਤੂੰ ਤੇ ਅੰਨਾ ਹੈ ਤੈਨੂੰ ਪਤਾ ਜੋ ਕੋਈ ਨਹੀਂ ਉਹ ਜਿਹੜਾ ਸਿਰ ਇਵੇਂ ਨਹੀਂ ਉਹਦੀਆਂ ਰਗਾਂ ਕੱਟੀਆਂ ਹੋਈਆਂ ਅਦਾ ਪੁੱਤਰ ਲਾਇਆ ਮੇਰਾ ਹੋਇਆ ਕੱਟੀਆਂ ਰਗਾਂ ਨਾਲ ਹੀ ਬੋਲ ਬੋਲ ਅਗਰ ਮੇਰਾ ਹੋਇਆ ਤੇ ਕੱਟੀਆਂ ਰਗਾਂ ਨਾਲ ਹੀ ਬੋਲੇ ਸੀ ਲਿਆ ਚੱਲ ਪੜਲਾ ਸੁਣ ਲੈ ਇਹ ਤੁਰਿਆ ਆਣ ਕੇ ਕਿਬਲਾ ਸਰ ਚਾਏ ਮੈਂ ਇੰਜ ਪੜਿਆ ਏ ਇਹਦੇ ਹੱਥ ਚ ਕੁਰਮਾਲ ਲਈ ਅਜ਼ੀਦ ਪਈਏ ਸੱਜੇ ਦੀਆਂ ਜ਼ੁਲਫਾਂ ਖੱਬੇ ਖੱਬੇ ਦੀਆਂ ਸੱਜੇ ਦਾੜੀ ਚ ਰਤ ਰੇਤ ਰਲੀ ਹੋਈ ਏ ਅੱਲਾ ਜਾਣਦਾ ਉਸ ਰੁਮਾਲ ਦੇ ਨਾਲ ਬੜੇ ਪਿਆਰ ਨਾਲ ਚਿਹਰੇ ਤੋਂ ਰੇਤ ਪੂੰਜਣੀ ਸ਼ੁਰੂ ਕੀਤੀ ਕੋਣੇ ਚੋਂ ਇੱਕ ਪਰਦੇਦਾਰ ਦਾ ਵੈਣ ਆਇਆ ਸ਼ਾਲਾ ਸੇਰੇ ਨਸੀਬ ਉਹਨੇ ਜਿਹੜੇ ਡੀਜ ਮਾਰਿਆ ਗਿਆ ਇੰਜ ਚਾਹਿਆ ਕਿਸੇ ਨਹੀਂ ਇੰਜ ਚਾਹਦੇ ਆਏ ਮੇਰੇ ਵੀਰ ਨੂੰ ਅੱਲਾ ਤੇਰਾ ਭਲਾ ਕਰੇ ਮੇਰੇ ਸਾਹਮਣੇ ਏਡਾ ਸੋਹਣਾ ਪਰ ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾ ਵਾਹ ਬਾਈ ਵਾਹ ਹਾਦੀ ਹੋ ਗਈ ਉਹ ਮੁਲਤਾ ਨਾਲੇ ਉਹ ਹਾਦੀ ਹੋ ਗਈ ਆਖਰੀ ਵਾਰ ਜੀ ਬਾਬਾ ਪਰਦੇ ਸਲਾਮਤ ਰਾਣੀ ਮਾਵਾਂ ਭੈਣਾਂ ਦੀਆਂ ਤੁਹਾਡੇ ਪਰਦੇ ਸਲਾਮਤ ਅਦਾ ਮੇਰੇ ਬਾਗੀ ਦਾ ਸਰ ਏਡੇ ਪਿਆਰ ਨਾਲ ਚਾਇਆ ਅਦਾ ਜ਼ੁਬਾਨ ਬੰਦ ਕਰ ਲੈ ਬਾਗੀ ਇਹ ਨਹੀਂ ਬਾਗੀ ਤੂੰ ਏ ਅਦਾ ਤੈਨੂੰ ਸ਼ਰਮ ਨਹੀਂ ਆਉਂਦੀ ਮੇਰਾ ਪੁੱਤਰ ਹੋ ਕੇ ਮੈਨੂੰ ਬਾਗੀ ਪਿਆਦ ਹੈ ਅਦਾ ਨਾ ਤੂੰ ਮੇਰਾ ਪਿਓ ਏ ਤੇ ਨਾ ਮੈਂ ਅੱਜ ਦੇ ਬਾਅਦ ਤੇਰਾ ਪੁੱਤਰਾ ਉਹ ਤੇਰੇ ਤੇ ਖੁਦਾ ਲਾਨਤ ਕਰੇ ਬਾਗੀ ਸਜੇ ਨਾ ਬਾਗੀ ਤੂੰ ਏ ਤੈਨੂੰ ਕਿਹੜਾ ਪਤਾ ਹੈ
ਤੂੰ ਤੇ ਉਸ ਕੈਦੀ ਨਾਲ ਗੱਲਾਂ ਪਿਆ ਕਰਿਆਂਗਾ ਏ ਮੇਰੀ ਦੀਦੀ ਦੀ ਸ਼ਹੀਦ ਸਰ ਤੇ ਰਹੀ ਮਾਤਮ ਦੀ ਤਿਆਰੀ ਕਰਿਆ ਮੈਂ ਡਿੱਠਾ ਏ ਸ਼ਹੀਦ ਜ਼ਿੰਦਾ ਇਨਸਾਨ ਤੇਰਾ ਅੱਖਾਂ ਖੋਲੀਆਂ ਤੇ ਪਰਦੇਦਾਰਾਂ ਨੂੰ ਗੌਰ ਨਾਲ ਵੇਖਣਾ ਸ਼ੁਰੂ ਕੀਤਾ ਉਹ ਜਿਹੜੀ ਚਿੱਟੇ ਸਾਰ ਵਾਲੀ ਮਜ਼ਦੂਰ ਏ ਜਿਹੜਾ ਇਸ ਦੇ ਪਿੱਛੇ ਤਬੀਬੀ ਏ ਇਹਦੀ ਦੀਦ ਪਈ ਏ ਅੱਖਾਂ ਬੰਦ ਹੋ ਗਈ ਹੌਲੇ ਹੌਲੇ ਰੋ ਕੇ ਆਦਾ ਕਿਵੇਂ ਆ ਤੇ ਖੋਲਾ ਸ਼ਰਾਬੀਆਂ ਚ ਤੇਰੇ ਵਾਲ ਖੁੱਲ ਗਏ ਜੀ ਬਾਬਾ ਭਲਾ ਉਹਨੇ ਭਲਾ ਉਹਨੇ ਵੱਲ ਵੱਲ ਆਖਣ ਦਾ ਵਕਤ ਨਹੀਂ ਰਾਂਝਣਾ ਹੋਵੇ ਇਵੇਂ ਸਰ ਚ ਆਇਆ ਜਿਹੜੀ ਗੱਲ ਵਾਸਤੇ ਗੱਲ ਕਰਦਾ ਆਇਆ ਨੇੜੇ ਲਗਾਇਆ ਬਾਬਾ ਬਾਬਾ ਹੱਥ ਵਧਾ ਆਏ ਸਰ ਲੈ ਆਇਆ ਹੱਥ ਵਧਾਇਆ ਏ ਸਰ ਰੱਖਿਆ ਏ ਅੰਨਾ ਜਿਉ ਆਈ ਹੱਥ ਮਾਰਿਆ ਕੱਟੀਆਂ ਹੋਈਆਂ ਰਗਾਂ ਤੇ ਹੱਥ ਲੱਗਾ ਉਹ ਮੈਂ ਧੀਆਂ ਦੇ ਪਰਦੇ ਕੁਰਬਾਨ ਕਰ ਦੇਵਾਂ ਤੜਪ ਗਿਆ ਦਾ ਸੱਚ ਦੱਸ ਲੋਕ ਦਿਨ ਅਕਬਰ ਦਾ ਬਾਬਾ ਤੂੰ ਏ ਅਦਾ ਮੈਨੂੰ ਗੋਲ ਪੈ ਗਏ ਹੌਲੇ ਹੌਲੇ ਆਵਾਜ਼ ਆਇਆ ਮੈਂ ਅਕਬਰ ਦਾ ਬਾਬਾ ਅਬਦੁੱਲਾ ਮੈਂ ਅਕਬਰ ਦਾ ਬਾਬਾ ਅਬਦੁੱਲਾ ਮੇਰੇ ਪੁੱਤਰ ਮਾਰੇ ਗਏ ਮੇਰੀਆਂ ਭੈਣਾਂ ਕਾਏ ਦੋ ਕੇ ਨੰਗੇ ਸਰਾ ਖਲੀਆਂ ਨਾ ਹੁਣ ਰੋਣੀ ਤੇ ਭਾਵੇਂ ਨਾ ਰੋਵੀ ਜਿਹੜਾ ਸ਼ਬੀਰ ਦੇ ਕੱਪੇ ਹੋਏ ਗੱਲ ਚੋਂ ਆਵਾਜ਼ ਆਇਆ ਮੇਰੀਆਂ ਭੈਣਾਂ ਨੰਗੇ ਸਰਾਈਆਂ ਖਲੀਆਂ ਨਾ ਉਸ ਵੇਲੇ ਆਸਮਾਨ ਦਰਵੇ ਕਿਆ ਦਾ ਯਾਦ ਨੀ ਤੈ ਸਾਚਾ ਕਿਆ ਹੁਸੈਨ ਦਾ ਮੇਰੇ ਬਾਬੇ ਕਿਹਾ ਕਿਆ ਫਰਮਾਇਆ ਜਿਹੜਾ ਅੱਖਾਂ ਜ਼ਾਇਆ ਹੋਈਆਂ ਮੈਂ ਆਖਿਆ ਯਾਰ ਦੀ ਅੱਖੀ ਦੇ ਅਲੀ ਦਾ ਅੰਨਾ ਹੀ ਠੀਕ ਹੈ ਉਹ ਮੈਂ ਜ਼ਿੰਦਗੀ ਸੋਚਿਆ ਅੱਜ ਪਤਾ ਲੱਗਾ ਅਲੀ ਦੀਆਂ ਧੀਆਂ ਗੁਜਾ ਸ਼ਰਾਬੀਆਂ ਦੀ ਭੀੜ ਗੁਜਾ ਅਲੀ ਦੀਆਂ ਧੀਆਂ ਦਾ ਵੈ ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾ ਇੰਜ ਨਹੀਂ ਜਿਵੇਂ ਮੈਂ ਖਰਾਇਤ ਮੰਗੀਏ ਨਾਲੋ ਬੰਦੇ ਤੋਂ ਤਲਵਾਰ ਛੁਟੀਏ ਅੱਲਾਹੁ ਅਕਬਰ ਕਮੀਨਾ ਦਾ ਜਲਦੀ ਕਰੋ ਤਲਵਾਰ ਛਕ ਲੋ ਅੰਨਾ ਹੈ ਜਲਦੀ ਕਰੋ ਸਰ ਖਸ ਲੋ ਤੇ ਛੇਤੀ ਕਰੋ ਭਰੇ ਦਰਬਾਰ ਚ ਇਹਨੂੰ ਕਤਲ ਕਰੋ ਇਹਨੂੰ ਪਤਾ ਲੱਗੇ ਕਿਵੇਂ ਵਕਾਲਤ ਹੋਦੀ ਇਧਰੋਂ ਜਲਾਦ ਉੱਠੇ ਨ ਪਿੱਛੇ ਤਲਵਾਰਾਂ ਚਮਕੀਆਂ ਖਬਰਦਾਰ ਹਰ ਕਿਸੇ ਨੂੰ ਹੁਸੈਨ ਤੇਰਾ ਬੇਵਾਰਾ ਸਮਝੇ ਆਈ ਉਹ ਬੇਵਾਰਾ ਸੋਸਣ ਤੇ ਅਲੀ ਦੀਆਂ ਨੂੰਹਾਂ ਧੀਆਂ ਬੋਲਦੇ ਨ ਉਸ ਵੇਲੇ ਦਰਬਾਰ ਅਲੀ ਦੀ ਧੀ ਤੜਪੀਏ ਫਰਮਾਇਆ ਅੰਮਾ ਵੇਖ ਲੈ ਕਨੀਜ਼ਾਂ ਦੇ ਪੁੱਤਰਾਂ ਦੇ ਵਾਰਸ ਬਣ ਗਏ ਅੰਮਾ ਜ਼ਹਰਾ ਜਾਈਆਂ ਦਾ ਕੋਈ ਨਹੀਂ ਆ ਅੱਲਾ ਅੱਲਾ ਮੈਂ ਕਿੰਨਾ ਬਸ ਬਾਬਾ